ਜਸ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ ਸਾਡੇ ਖਾਸ ਪ੍ਰੋਗਰਾਮ ਹੈਲਥ ਪਲੱਸ ਦੇ ਵਿੱਚ। ਤੇ ਅੱਜ ਸਾਡੇ ਖਾਸ ਪ੍ਰੋਗਰਾਮ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਜੀ ਮੋਟਾਪੇ ਦੇ ਸੰਬੰਧੀ ਇੱਕ ਹੋਰ ਬਿਮਾਰੀ ਜਿਸ ਦਾ ਨਾਮ ਹੈਗਾ ਜੀ ਸਲੀਪ ਐਪਨੀਆ। ਤੇ ਇਸ ਬਾਰੇ ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਹਨ ਪ੍ਰੋਗਰਾਮ ਦੇ ਵਿੱਚ ਡਾਕਟਰ ਕੁਲਦੀਪਕ ਸਿੰਘ ਕੁਲਾਰ ਜੀ। ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਜੀ ਸੁਖ ਜੀ। ਸੋਤਿਆਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ ਸਰ, ਸਵਾਗਤ ਹੈ ਤੁਹਾਡਾ ਸਾਡੇ ਇਸ ਪ੍ਰੋਗਰਾਮ ਦੇ ਵਿੱਚ। ਤੇ ਮੈਂ ਆਪਣੇ ਵਿਊਅਰਸ ਨੂੰ ਦੱਸਣਾ ਚਾਹਾਂਗੀ ਡਾਕਟਰ ਕੁਲਾਰ ਜੋ ਕਿ ਇੰਟਰਨੈਸ਼ਨਲ ਮਿਨੀ ਗੈਸਟ੍ਰਿਕ ਬਾਈਪਾਸ ਸਰਜਨ ਐਸੋਸੀਏਸ਼ਨ ਦੇ ਫਾਊਂਡਰ ਤੇ ਪ੍ਰੈਜ਼ੀਡੈਂਟ ਹਨ। ਤੇ ਅੱਜ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਸਾਡੇ ਪ੍ਰੋਗਰਾਮ ਦੇ ਵਿੱਚ ਮੋਟਾਪੇ ਦੇ ਸੰਬੰਧੀ ਇੱਕ ਅਜਿਹੀ ਬਿਮਾਰੀ ਯਾਨੀ ਕਿ ਸਲੀਪ ਐਪਨੀਆ ਦੀ, ਜਿਸ ਨੂੰ ਕਿ ਆਪਾਂ ਘਰਾੜੇ ਕਹਿ ਸਕਦੇ ਹਾਂ। ਸੋ ਡਾਕਟਰ ਸਾਹਿਬ, ਇਹ ਬਿਮਾਰੀ ਹੈ ਕੀ? ਬੇਸਿਕਲੀ ਜਿਹੜੀ ਘਰਾੜਿਆਂ ਦੀ ਬਿਮਾਰੀ ਹੈ ਸਲੀਪ ਐਪਨੀਆ, ਜਦੋਂ ਘਰਾੜੇ ਜ਼ਿਆਦਾ ਹੋ ਜਾਂਦੇ ਨਾ, ਸੀਰੀਅਸ ਹੋ ਜਾਂਦੇ ਆ, ਜਿਹਨੂੰ ਆਪਾਂ ਕਹਿੰਦੇ ਵੀ ਜਿਹਦੇ ਘਰਾੜੇ ਮਸ਼ਹੂਰ ਹੋ ਜਾਂਦੇ ਆ, ਪੰਜਾਬੀਆਂ ਦੀ ਬਿਮਾਰੀ ਹੈ, ਹਰੇਕ ਘਰ ਦੇ ਵਿੱਚ ਹੈ। ਤੇ ਘਰਾੜੇ ਵੱਜਦੇ ਵੱਜਦੇ ਨਾ ਤੁਹਾਡਾ ਸਾਹ ਰੁਕਦਾ ਹੈ। ਜੇ ਤੁਸੀਂ ਇਹਨਾਂ ਦੀ ਮੂਵੀ ਬਣਾਓ ਨਾ, ਪੇਸ਼ੈਂਟਸ ਕਿਵੇਂ ਦੇ ਹੋਣਗੇ? ਸ਼ਾਰਟ ਐਂਡ ਵਾਈਡ ਨੈਕ, ਗਰਦਨ ਚੌੜੀ ਤੇ ਜ਼ਿਆਦਾ ਲੰਬੀ ਨਹੀਂ ਹੋਏਗੀ, ਤੇ ਥੋੜਾ ਜਿਹਾ ਬਲਕੀ ਹੈ, ਪੇਸ਼ੈਂਟ ਹੈਵੀ ਹੈ। ਅੱਜ ਕੱਲ੍ਹ ਆਪਾਂ ਆਮ ਸੁਣਦੇ ਹਾਂ ਵੀ ਜੀ ਆਪਣਾ ਯੰਗ ਲੜਕਾ ਸੀ, 40 ਸਾਲ ਦੀ ਉਮਰ ਸੀ ਤੇ ਤਕੜਾ ਸੀ, ਇਵਨ ਕਬੱਡੀ ਖਿਡਾਰੀ ਸੀ, ਸੁੱਤੇ ਪਏ ਰਹਿ ਗਏ। ਇਟਸ ਵੈਰੀ ਕਾਮਨ ਕਿ ਸਡਨ ਉਹਨਾਂ ਨੂੰ ਰਾਤ ਨੂੰ ਸੁੱਤੇ ਪਏ ਸਾਹ ਰੁਕ ਜਾਣਾ। ਤਾਂ ਗਰਦਨ ਭਾਰੀ ਹੋਣ ਨਾਲ ਕੀ ਹੁੰਦਾ ਨਾ, ਜਿਹੜੀ ਫੈਟ ਆਪਣੇ ਜਮ੍ਹਾਂ ਹੋਈ ਆ, ਜਦੋਂ ਟੰਗ ਫਾਲ ਕਰਦੀ ਆ, ਆਪਾਂ ਸਿੱਧੇ ਪੈਂਦੇ ਆ, ਜਿਹੜੀ ਤੁਹਾਡੀ ਜੀਭ ਪਿੱਛੇ ਗਿਰਦੀ ਆ, ਰੁਕਾਵਟ ਹੁੰਦੀ, ਅਬਸਟਰਕਸ਼ਨ ਦੇ ਨਾਲ ਫਿਰ ਜਦੋਂ ਸਾਹ ਲੈਂਦੇ ਆ ਤਾਂ ਘਰਾੜੇ ਆਵਾਜ਼ ਜਿਹੜੀ ਆਉਂਦੀ ਆ। ਤਾਂ ਆਵਾਜ਼ ਤਾਂ ਇੱਕ ਤਰ੍ਹਾਂ ਦਾ ਸਿੰਪਟਮ ਇੰਡੀਕੇਸ਼ਨ ਹੈ ਉਹਦੀ ਕਿ ਅਬਸਟਰਕਸ਼ਨ ਹੋ ਰਹੀ ਆ। ਪਰ ਜੇ ਜ਼ਿਆਦਾ ਹੋ ਰਹੀ ਹੋਵੇ ਨਾ, ਤਾਂ ਇਹਨਾਂ ਦੀ ਤੁਸੀਂ ਮੂਵੀ ਬਣਾ ਕੇ ਦੇਖੋ ਰਾਤ ਨੂੰ, ਤਾਂ ਸੁੱਤੇ ਪਏ ਨਾ ਐਵੇਂ ਸਾਹ ਰੁਕ ਜਾਂਦਾ, ਫਿਰ ਸਡਨਲੀ ਫਿਰ ਘਰਾੜਾ ਵੱਜਦਾ, ਫਿਰ ਲੰਬਾ ਸਾਹ ਆਉਂਦਾ। ਕਈ ਪੇਸ਼ੈਂਟਸ ਦੇ ਵਿੱਚ ਇਹ ਬ੍ਰੇਕ ਜਿਹੜੀ ਆ ਜ਼ਿਆਦਾ ਲੰਬੀ ਵੀ ਹੋ ਜਾਂਦੀ ਹੈ। ਐਪਨੀਆ ਦਾ ਮਤਲਬ ਹੈ ਬ੍ਰੇਕ, ਸਲੀਪ ਐਪਨੀਆ ਮਤਲਬ ਬ੍ਰੇਕ ਲੱਗ ਕੇ ਸਾਹ ਆਉਂਦਾ। ਇਹਦੀ ਸਿਗਨੀਫਿਕੈਂਸ ਕੀ ਹੈ? ਬੇਸਿਕਲੀ ਦੋ ਚੀਜ਼ਾਂ ਦੀ ਜਿਹੜੀ ਆਪਾਂ ਨੂੰ ਸਮਝਣਾ ਚਾਹੀਦਾ। ਆਕਸੀਜਨ ਅੰਦਰ ਜਾਣੀ ਹੈ ਸਾਹ ਲੈਣ ਦੇ ਨਾਲ, ਤੇ ਜਿਹੜੀ ਕਾਰਬਨ ਡਾਈਆਕਸਾਈਡ ਆ ਉਹ ਬਾਡੀ ਚੋਂ ਬਾਹਰ ਨਿਕਲਣੀ ਹੈ। ਤਾਂ ਜੇ ਰੁਕਾਵਟ ਕਰਾਂਗੇ, ਇੱਕ ਤਰ੍ਹਾਂ ਨਾਲ ਤੁਸੀਂ ਸਮਝ ਲਓ ਵੀ ਗਰਦਨ ਤੁਹਾਡੀ ਭਾਰੀ ਹੋਊਗੀ, ਉਹ ਆਪਣਾ ਹੀ ਗਲਾ ਦਬਾ ਰਹੀ ਆ, ਤੇ ਆਕਸੀਜਨ ਅੰਦਰ ਨਹੀਂ ਜਾਣ ਦੇ ਰਹੀ ਪੂਰੀ, ਕਾਰਬਨ ਡਾਈਆਕਸਾਈਡ ਪੂਰੀ ਤਰ੍ਹਾਂ ਬਾਹਰ ਨਹੀਂ ਆਏਗੀ। ਤਾਂ ਈਵਨ ਇਹਨੂੰ ਆਪਾਂ ਚੈੱਕ ਵੀ ਕਰ ਸਕਦੇ ਹਾਂ। ਜਦੋਂ ਪੇਸ਼ੈਂਟ ਸੁੱਤਾ ਪਿਆ ਨਾ ਰਾਤ ਨੂੰ, ਤੁਸੀਂ ਉਹਦਾ ਪਲਸ ਆਕਸੀਮੀਟਰ, ਇੱਕ ਛੋਟਾ ਜਿਹਾ ਡਿਵਾਈਸ ਹੈ, ਈਵਨ ਤੁਸੀਂ ਕਿਸੇ ਵੀ ਕੈਮਿਸਟ ਤੋਂ ਲੈ ਸਕਦੇ ਹਾਂ, ਜਾਂ ਹੋਰ ਕਿਸੇ ਵੀ ਜਿਹੜੀਆਂ ਅੱਜ ਕੱਲ੍ਹ ਇੰਟਰਨੈਟ 'ਤੇ ਵੈਬ ਜਿਹੜੀ ਮਾਰਕੀਟਿੰਗ, ਉੱਥੇ ਆਰਡਰ ਤੁਸੀਂ ਔਨਲਾਈਨ ਆਰਡਰ ਕਰ ਸਕਦੇ ਹੋ। ਪਲਸ ਆਕਸੀਮੀਟਰ ਕਿਸੇ ਵੀ ਕੰਪਨੀ ਦੇ ਅਲੱਗ-ਅਲੱਗ ਦੇ ਅਵੇਲੇਬਲ ਨੇ। ਪਲਸ ਆਕਸੀਮੀਟਰ ਮਤਲਬ ਇੱਥੇ ਫਿੰਗਰ 'ਤੇ ਲੱਗੂਗਾ, ਉੱਤੇ ਰੀਡਿੰਗ ਆ ਜਾਏਗੀ ਆਕਸੀਜਨ ਕਿੰਨੀ ਚੱਲ ਰਹੀ ਹੈ ਪੇਸ਼ੈਂਟ ਦੀ। ਤਾਂ ਰਾਤ ਨੂੰ ਜਦੋਂ ਸੌਂ ਰਹੇ ਹਾਂ, ਚਾਹੀਦੀ ਤਾਂ ਹੈ 90+, 98 ਜਨਰਲੀ ਆਪਣੀ, ਜਿਵੇਂ ਹੁਣ ਆਪਾਂ ਗੱਲਾਂ ਕਰ ਰਹੇ ਹਾਂ ਬੈਠੇ ਬੈਠੇ ਚੈੱਕ ਕਰੀਏ ਤਾਂ 98 ਆਏਗੀ। ਤੇ ਸੌਣ ਵੇਲੇ ਥੋੜੀ ਅਬਸਟਰਕਸ਼ਨ ਤਾਂ ਹੋ ਜਾਂਦੀ ਹੈ, ਥੋੜੇ ਘਰਾੜੇ ਤਾਂ ਆਪਾਂ ਕਹਿ ਲਈਏ ਵੀ ਆਮ ਹੀ ਹੈ, ਮੰਨਣ ਦਾ ਕੋਈ ਨਹੀਂ ਹੈ ਜੀ। ਪਰ ਜੇ ਜ਼ਿਆਦਾ ਸੀਰੀਅਸ ਨੇ ਨਾ, ਉਹਨਾਂ ਦੀ ਆਕਸੀਜਨ ਜ਼ਿਆਦਾ ਘਟਦੀ ਹੋਏਗੀ, ਉਹ ਤੁਸੀਂ ਚੈੱਕ ਕਰੋਗੇ। ਕਈ ਵਾਰੀ ਹੈਰਾਨੀ ਇਹ ਹੁੰਦੀ ਹੈ ਕਿ ਬੰਦਾ ਦੇਖਣ ਨੂੰ ਇੱਦਾਂ ਲੱਗਦਾ ਬਿਲਕੁਲ ਫਿੱਟ ਹੈ, ਮਸਕੂਲਰ ਬਾਡੀ ਹੈ, ਫਿੱਟ ਲੱਗ ਰਿਹਾ, ਪਰ ਸੌਣ ਵੇਲੇ ਆਕਸੀਜਨ 10 ਤੇ ਹੀ ਆ ਜਾਂਦੀ ਹੈ, ਜਿਹੜੀ ਕਿ 98 ਚਾਹੀਦੀ ਸੀ। ਤਾਂ ਫਿਰ ਸਾਹ ਰੁਕਦਾ, ਫਿਰ ਬ੍ਰੇਨ ਜਿਹੜਾ ਤੁਹਾਡਾ, ਇਹਨੂੰ ਸਟਿਮੂਲਸ ਮਿਲਦਾ ਬ੍ਰੇਨ ਨੂੰ ਕਿ ਵੀ ਆਕਸੀਜਨ ਨਹੀਂ ਪਹੁੰਚੀ, ਕਾਰਬਨ ਡਾਈਆਕਸਾਈਡ ਜ਼ਿਆਦਾ ਇਕੱਠੀ ਹੋ ਗਈ ਬ੍ਰੇਨ 'ਚ, ਫਿਰ ਉਹ ਦੁਬਾਰਾ ਜਿਹੜਾ ਰੈਸਪੀਰੇਟਰੀ ਸੈਂਟਰ ਆ ਉਹਨੂੰ ਸਟਿਮੂਲਸ ਦਿੰਦੀ ਹੈ, ਫਿਰ ਆਪਾਂ ਸਾਹ ਲੈਂਦੇ ਹਾਂ। ਸੋ ਇਹਨਾਂ ਦੀ ਵੀਡੀਓ ਬਣਾਉਣੀ, ਆਕਸੀਜਨ ਚੈੱਕ ਕਰਨੀ ਰਾਤ ਨੂੰ ਸੁੱਤੇ ਪਏ, ਪਲਸ ਆਕਸੀਮੀਟਰ ਦੇ ਨਾਲ ਆਪਾਂ ਦੇਖ ਸਕਦੇ ਹਾਂ ਵੀ ਕਿੰਨੀ ਆਕਸੀਜਨ ਘਟਦੀ ਹੈ। ਤੇ ਵੈਸੇ ਇਹਦਾ ਇੱਕ ਇਨਡਾਇਰੈਕਟ ਐਵੀਡੈਂਸ ਵੀ ਹੈਗਾ। ਦਿਨ 'ਚ ਨਾ ਤੁਸੀਂ ਦੇਖੋਗੇ ਕਈ ਬੰਦੇ ਬੈਠੇ ਬੈਠੇ ਗੱਲਾਂ ਕਰਦੇ ਕਰਦੇ ਸੌਂ ਜਾਂਦੇ ਆ, ਝਪਕੀ ਲੈ ਲੈਂਦੇ ਆ। ਕਈ ਸਾਡੇ ਕੋਲ ਆਉਂਦੇ ਆ, ਦੱਸਦੇ ਆ ਵੀ ਮੈਂ ਨਾ ਜੇ ਮੋਬਾਈਲ 'ਤੇ ਵੀ ਡਾਇਲ ਕਰਨ ਲੱਗਦਾ ਨਾ ਨੰਬਰ, ਕਈ ਵਾਰੀ ਉਦੋਂ ਵੀ ਨੀਂਦ ਆ ਜਾਂਦੀ ਹੈ। ਤਾਂ ਬੇਸਿਕਲੀ ਕੀ ਆ, ਰਾਤ ਦੀ ਸਾਰੇ ਤੁਹਾਡੇ ਕਾਰਬਨ ਡਾਈਆਕਸਾਈਡ ਬਾਡੀ 'ਚ ਰਿਟੇਨ ਹੋਈ ਹੈ, ਜਮ੍ਹਾਂ ਹੋਈ ਆ। ਸੋ ਇਹ ਪੋਇਜ਼ਨ ਆਪਣੇ ਅੰਦਰ ਜਮ੍ਹਾਂ ਹੋਈ ਆ, ਆਕਸੀਜਨ ਤੁਹਾਨੂੰ ਮਿਲੀ ਨਹੀਂ ਹੈ। ਤਾਂ ਇਸ ਕਰਕੇ ਜਿਹੜੀ ਨੀਂਦ ਤੁਹਾਨੂੰ ਦੇਖਣ ਨੂੰ ਇਹ ਲੱਗਦਾ ਵੀ ਇਹ ਬੰਦੇ ਬੜੇ ਵਧੀਆ ਸੌਂ ਰਹੇ ਨੇ, ਗੂੜੀ ਨੀਂਦ ਸੌਂ ਰਹੇ ਨੇ, ਬਟ ਐਕਚੁਅਲੀ ਉਹ ਸਜ਼ਾ ਭੁਗਤ ਰਹੇ ਨੇ ਗਲਾ ਭਾਰੀ ਹੋਣ ਦੀ, ਤੇ ਆਕਸੀਜਨ ਨਹੀਂ ਮਿਲ ਰਹੀ, ਕਾਰਬਨ ਡਾਈਆਕਸਾਈਡ ਬਾਹਰ ਨਹੀਂ ਜਾ ਰਹੀ।
ਤਾਂ ਦਿਨ 'ਚ ਬੈਠੇ ਬੈਠੇ ਵੀ ਨੀਂਦ ਆਈ ਜਾਂਦੀ ਹੈ ਅਤੇ ਗੱਲਾਂ ਭੁੱਲੀ ਜਾਂਦੀਆਂ, ਗੁੱਸਾ ਆਈ ਜਾਂਦਾ ਅਤੇ ਇਹਦੇ ਨਾਲ ਹੋਰ ਵੀ ਕਈ ਤਰ੍ਹਾਂ ਦੀਆਂ ਬਿਮਾਰੀਆਂ ਵੀ ਇਹਦੇ ਨਾਲ ਲਿੰਕਡ ਹੈਗੀਆਂ। ਤਾਂ ਇਹਦਾ ਦਿਨੇ ਤੁਹਾਨੂੰ ਨੀਂਦ ਆ ਸਕਦੀ ਹੈ ਬੈਠੇ ਬੈਠੇ, ਉਹਦੇ ਨਾਲ ਹੋਰ ਕਈ ਤਰ੍ਹਾਂ ਦੀਆਂ ਕੰਪਲੀਕੇਸ਼ਨਸ, ਅਤੇ ਕਈ ਵਾਰੀ ਤਾਂ ਆਪਾਂ ਇਸ ਐਕਸਟੈਂਟ ਤੱਕ ਵੀ ਪਹੁੰਚ ਜਾਂਦਾ ਵੀ ਆਪਾਂ ਕਈ ਇਸ ਤਰ੍ਹਾਂ ਦੀ ਖਬਰਾਂ ਸੁਣਨ ਨੂੰ ਮਿਲਦੀਆਂ ਵੀ ਜੀ ਸੁੱਤੇ ਪਏ ਰਾਤ ਨੂੰ ਪਤਾ ਨਹੀਂ ਕੀ ਹੋਇਆ, ਉਹਦਾ ਫੇਸ ਬਲੂ ਹੋਇਆ ਹੋਏਗਾ। ਫੇਸ ਬਲੂ ਹੋਣ ਦਾ ਮਤਲਬ ਹੈ ਕਿ ਜਿਵੇਂ ਤੁਸੀਂ ਹੁਣ ਇੱਥੋਂ ਫਿੰਗਰ ਨੂੰ ਟਾਈਟ ਕਰ ਦਿਓ ਨਾ, ਕੋਈ ਰਬਰ ਬੈਂਡ ਚੜਾ ਦਿਓ, ਇਹ ਬਲੂ ਹੋ ਜਾਏਗੀ, ਮਤਲਬ ਕਿ ਆਕਸੀਜਨ ਬਾਹਰ ਨਹੀਂ ਗਈ, ਕਾਰਬਨ ਡਾਈਆਕਸਾਈਡ ਰਿਟੇਨ ਹੋ ਗਈ। ਸੋ ਫੇਸ ਬਲੂ ਹੋਣਾ ਆਪਣੇ ਬਹੁਤ ਸਾਰੇ ਲੋਕ ਕਈ ਵਾਰ ਨਾ ਫਿਰ ਉਹ ਕਹਿੰਦੇ ਜੀ ਪਤਾ ਨਹੀਂ ਸ਼ਾਇਦ ਕਿਤੇ ਕੋਈ ਇਹਨੂੰ ਕੋਈ ਪੋਇਜ਼ਨਿੰਗ ਤਾਂ ਕੇਸ ਤਾਂ ਨਹੀਂ ਹੈ, ਵੀ ਕੁਛ ਜ਼ਹਿਰ ਤਾਂ ਨਹੀਂ ਦੇਤੀ ਕਿਸੇ ਨੇ, ਇੰਨਾ ਫੇਸ ਕਿਉਂ ਨੀਲਾ ਹੋ ਗਿਆ। ਔਰ ਟਿਪੀਕਲ ਇਹ ਗੱਲ ਹੁੰਦੀ ਹੈ, ਵਾਈਫ ਇਹ ਦੱਸੇਗੀ ਜੀ ਕਿ 2 ਵਜੇ ਤੱਕ ਤਾਂ ਇਹਨਾਂ ਦੇ ਘਰਾੜੇ ਸੁਣਦੇ ਸੀ, ਜਦੋਂ ਮੈਂ 4 ਵਜੇ ਫਿਰ ਉੱਠੀ ਕੇ ਬਾਥਰੂਮ ਗਈ ਹੈ ਨਾ ਤਾਂ ਘਰਾੜਿਆਂ ਦੀ ਆਵਾਜ਼ ਨਹੀਂ ਆ ਰਹੀ ਸੀ, ਤਾਂ ਮੈਂ ਹਿਲਾ ਕੇ ਦੇਖਿਆ ਤੇ ਹੀ ਵਾਸ ਨੋ ਮੋਰ। ਸੋ ਦਿਸ ਇਜ਼ ਅ ਸੀਰੀਅਸ ਡਿਸਆਰਡਰ ਵਿਚ ਸ਼ੁੱਡ ਨਾਟ ਬੀ ਟੇਕਨ ਲਾਈਟਲੀ। ਤਾਂ ਇਹਦੇ ਸੋਲਿਊਸ਼ਨਸ ਵੀ ਬਹੁਤ ਈਜ਼ੀ ਹੈਗੇ ਆ, ਔਰ ਪਤਾ ਹੋਣਾ ਚਾਹੀਦਾ ਸ਼ਾਰਟ ਤੇ ਵਾਈਡ ਨੈਕ ਜਿਹਦੀ ਗਰਦਨ ਭਾਰੀ ਹੈ ਤੇ ਛੋਟੀ ਹੈ ਉਹ ਘਰਾੜੇ ਮਾਰਦੇ ਆ, ਉਹਨਾਂ ਦੇ ਚਿਹਰੇ ਤੇ ਲਿਖਿਆ, ਤੇ ਜੇ ਉਹਨਾਂ ਨੂੰ ਪੁੱਛੋ ਸਾਰੇ ਤੁਹਾਨੂੰ ਦੱਸਣਗੇ ਵੀ ਇਹ ਹਾਂਜੀ ਹਾਂਜੀ ਘਰਾੜੇ ਮਾਰਦੇ ਆ। ਸੋ ਇਹਦੇ ਸੋਲਿਊਸ਼ਨ ਕੀ ਨੇ, ਗਰਦਨ ਪਤਲੀ ਕਰਨੀ ਹੈ ਤਾਂ ਜਿਵੇਂ ਮਰਜ਼ੀ ਕਰੋ, ਠੀਕ ਹੈ, ਦੈਟਸ ਇਟ। ਜੀ, ਤੇ ਡਾਕਟਰ ਕੁਲਾਰ ਇਸ ਦੀ ਕਿੰਨੀ ਕਿਸਮਾਂ ਹੁੰਦੀਆਂ ਨੇ? ਸਲੀਪ ਐਪਨੀਆ ਬੇਸਿਕਲੀ ਜ਼ਿਆਦਾ ਜਿਹੜਾ ਕਾਮਨ ਹੈ ਉਹ ਤਾਂ ਹੈਗਾ ਅਬਸਟਰਕਟਿਵ ਟਾਈਪ, ਜਿਹੜਾ ਜਿਵੇਂ ਮੈਂ ਦੱਸ ਰਿਹਾ ਵੀ ਗਰਦਨ ਹੈਵੀ ਹੋ ਗਈ। ਬਟ ਇੱਕ ਸੈਂਟਰਲ ਸਲੀਪ ਐਪਨੀਆ ਵੀ ਹੁੰਦਾ, ਕਈ ਪੇਸ਼ੈਂਟਸ ਤੁਸੀਂ ਦੇਖੋਗੇ ਬਿਲਕੁਲ ਪਤਲੇ ਆ, ਉਹਨਾਂ ਦੀ ਵੀ ਆਕਸੀਜਨ ਘਟਦੀ ਆ, ਉਹਨਾਂ ਨੂੰ ਵੀ ਡਾਕਟਰਸ ਰਿਕਮੈਂਡ ਕਰਦੇ ਆ ਵੀ ਰਾਤ ਨੂੰ ਸੌਣ ਵੇਲੇ ਨਾ ਤੁਸੀਂ ਮਸ਼ੀਨ ਲਾ ਕੇ ਸੌਵੋ। ਸੀਪੈਪ ਮਸ਼ੀਨ ਇਹਨੂੰ ਕਹਿੰਦੇ ਆ ਅਸੀਂ, ਕਾਂਸਟੈਂਟ ਕੰਟੀਨਿਊਸ ਪੋਜ਼ਿਟਿਵ ਏਅਰਵੇ ਪ੍ਰੈਸ਼ਰ, ਕਿ ਉਹ ਇੱਕ ਤਰ੍ਹਾਂ ਨਾਲ ਹਵਾ ਤੁਹਾਡੇ ਅੰਦਰ ਨਾ ਪੁਸ਼ ਕਰਦੀ ਰਹਿੰਦੀ ਹੈ ਮਸ਼ੀਨ। ਬਾਈਪੈਪ, ਸੀਪੈਪ, ਕਈ ਤਰ੍ਹਾਂ ਦੀਆਂ ਮਸ਼ੀਨਸ ਆਉਂਦੀਆਂ ਜਿਹੜੇ ਇਹ ਸਲੀਪ ਐਪਨੀਆ ਦੇ ਪੇਸ਼ੈਂਟਸ ਆ ਉਹਨਾਂ ਵਾਸਤੇ ਹੁੰਦੀਆਂ, ਅਤੇ ਜ਼ਿਆਦਾ ਤਾਂ ਅਬਸਟਰਕਟਿਵ ਆ, ਜਿਹੜਾ ਕਿ ਆਪਾਂ ਕਹਿ ਸਕਦੇ ਹਾਂ ਵੀ ਹੈਵੀ ਗਰਦਨ ਹੋਣ ਦੀ ਵਜ੍ਹਾ ਨਾਲ ਰੁਕਾਵਟ ਨਾਲ ਹੋ ਰਿਹਾ। ਬਟ ਰੇਅਰਲੀ ਕਈ ਇੱਦਾਂ ਦੇ ਵੀ ਹੁੰਦੇ ਆ ਜਿਹੜੇ ਬਿਲਕੁਲ ਪਤਲੇ ਹੋਣਗੇ। ਸੈਂਟਰਲ ਸਲੀਪ ਐਪਨੀਆ ਦਾ ਮਤਲਬ ਹੈ ਵੀ ਜਿਹੜਾ ਤੁਹਾਡਾ ਬ੍ਰੇਨ 'ਚ ਰੈਸਪੀਰੇਟਰੀ ਸੈਂਟਰ ਹੈ ਉਹ ਜਦੋਂ ਤੁਸੀਂ ਸੌਂ ਜਾਂਦੇ ਆ ਤਾਂ ਉਹ ਵੀ ਸੌਂ ਜਾਂਦਾ, ਤਾਂ ਫਿਰ ਉਹ ਪੂਰੀ ਤਰ੍ਹਾਂ ਤੁਹਾਨੂੰ ਸਾਹ ਲੈਣ ਲਈ ਜਿਹੜਾ ਸ਼ੈਲੋ ਬਰੀਦਿੰਗ ਹੁੰਦੀ ਰਹਿੰਦੀ ਹੈ, ਡੀਪ ਬਰੀਦਿੰਗ ਨਹੀਂ ਹੁੰਦੀ ਐਟ ਦ ਟਾਈਮ ਆਫ ਸਲੀਪਿੰਗ। ਸੋ ਇਸ ਤਰ੍ਹਾਂ ਕਰਕੇ 2 ਬਰੋਡ ਕੈਟਾਗਰੀਜ਼ ਨੇ, ਪਰ ਜਨਰਲੀ ਜਿਹੜੀ ਕਾਮਨ ਕੈਟਾਗਰੀ ਆ ਉਹ ਆਹੀ ਆ ਕਿ ਬਿਕਾਜ਼ ਆਫ ਅਬਸਟਰਕਸ਼ਨ। ਤੇ ਡਾਕਟਰ ਕੁਲਾਰ ਕਈ ਲੋਕਾਂ ਦਾ ਮੰਨਣਾ ਹੈ ਕਿ ਕਈ ਲੋਕ ਜਿਵੇਂ ਘਰਾੜੇ ਲੈਂਦੇ ਨੇ ਉਹਦਾ ਕਾਰਨ ਸ਼ਾਇਦ ਥਕਾਵਟ ਵੀ ਹੋ ਸਕਦਾ ਹੈ, ਕੀ ਗੱਲ ਹੈ, ਸੱਚ ਹੈ? ਐਗਜ਼ੈਕਟਲੀ, ਇਹਦੇ 'ਚ ਕੀ ਆ ਨਾ ਜੀ, ਘਰਾੜੇ ਤਾਂ ਉਹਨਾਂ ਨੂੰ ਵੈਸੇ ਵੀ ਆਉਂਦੇ ਆ, ਥੋੜ੍ਹੇ ਆਉਂਦੇ ਆ, ਤਾਂ ਜਦੋਂ ਥਕਾਵਟ ਦਾ ਮਤਲਬ ਕੀ ਆ, ਫਿਰ ਨੀਂਦ ਗੂੜੀ ਆਏਗੀ, ਭਾਵੇਂ ਥਕਾਵਟ ਨਾਲ ਆ ਜਾਵੇ ਜਾਂ ਕਈ ਨੀਂਦ ਦੀਆਂ ਗੋਲੀਆਂ ਖਾ ਕੇ ਪੈਂਦੇ ਆ, ਉਹ ਵੀ ਡੀਪ। ਸੋ ਮਤਲਬ ਜੇ ਥੱਕੇ ਹੋਏ ਆ ਜਾਂ ਗੋਲੀਆਂ ਖਾਧੀਆਂ ਜ਼ਿਆਦਾ ਡੀਪ ਚਲੇ ਗਏ ਨਾ, ਉਸ ਟਾਈਮ 'ਤੇ ਆਕਸੀਜਨ ਹੋਰ ਜ਼ਿਆਦਾ ਘਟੀ ਹੋਏਗੀ। ਜਾਂ ਕਈ ਮੈਂ ਦੇਖਿਆ ਸਾਡੇ ਕੋਲ ਇਸ ਤਰ੍ਹਾਂ ਦੀਆਂ ਆਉਂਦੇ ਆ ਪ੍ਰੋਬਲਮਸ ਕਿ ਜੀ ਉਹ ਕਿਸੇ ਆਲਟੀਚਿਊਡ 'ਤੇ ਨਾ, ਜਿਵੇਂ ਪਹਾੜਾਂ 'ਤੇ ਕਿਤੇ ਪਾਰਟੀ ਕਰਨ ਗਿਆ ਮੁੰਡਾ ਯੰਗ, ਥੋੜ੍ਹਾ ਹੈਵੀ ਆ, ਅਤੇ ਉੱਥੇ ਡਰਿੰਕ ਵੀ ਕਰ ਲਈ ਅਤੇ ਘਰਾੜੇ ਪਹਿਲਾਂ ਵੀ ਮਾਰਦਾ ਸੀ, ਪਰ ਉੱਥੇ ਸੁੱਤੇ ਪਏ ਪ੍ਰੋਬਲਮ ਹੋ ਗਈ, ਕਿਉਂਕਿ ਮਾਊਂਟੇਨਸ ਦੇ ਉੱਤੇ ਆਕਸੀਜਨ ਹੋਰ ਘੱਟ ਹੈ ਜਿੰਨੀ ਤੁਸੀਂ ਹਾਈਟ 'ਤੇ ਜਾਓਗੇ। ਸੋ ਇਹ ਚੀਜ਼ਾਂ ਇਹਨੂੰ ਹੋਰ ਜ਼ਿਆਦਾ ਇਸ ਪ੍ਰੋਬਲਮ ਨੂੰ ਐਨਹਾਂਸ ਕਰ ਦਿੰਦੀਆਂ। ਜੀ ਡਾਕਟਰ ਕੁਲਾਰ, ਤੇ ਸਲੀਪ ਐਪਨੀਆ ਦੇ ਬਾਰੇ ਅਸੀਂ ਇੱਦਾਂ ਹੀ ਗੱਲਬਾਤ ਕਰਦੇ ਰਹਾਂਗੇ। ਫਿਲਹਾਲ ਇੱਥੇ ਸਮਾਂ ਹੋ ਗਿਆ ਕਿ ਛੋਟੇ ਜਿਹੇ ਬ੍ਰੇਕ ਦਾ, ਮਿਲਣੇ ਆ ਜੀ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ ਪ੍ਰੋਗਰਾਮ ਹੈਲਥ ਪਲੱਸ ਦੇ ਵਿੱਚ, ਤੇ ਅੱਜ ਅਸੀਂ ਗੱਲਬਾਤ ਕਰਦੇ ਪਏ ਜੀ ਸਲੀਪ ਐਪਨੀਆ ਦੇ ਬਾਰੇ, ਜਿਸ ਦੇ ਬਾਰੇ ਸਾਨੂੰ ਦੱਸਣ ਦੇ ਲਈ ਮੌਜੂਦ ਹਨ ਸਾਡੇ ਪ੍ਰੋਗਰਾਮ ਦੇ ਵਿੱਚ ਡਾਕਟਰ ਕੁਲਾਰ। ਡਾਕਟਰ ਕੁਲਾਰ, ਸਲੀਪ ਐਪਨੀਆ ਦਾ ਅਸਰ ਡਰਾਈਵਿੰਗ ਜਿਹੜੇ ਲੋਕ ਕਰਦੇ ਨੇ, ਡਰਾਈਵਿੰਗ ਲਾਈਨ ਦੇ ਵਿੱਚ ਹੈਗੇ ਨੇ, ਟਰੱਕਿੰਗ ਕਰਦੇ ਆ, ਉਹਨਾਂ ਦੇ ਉੱਤੇ ਕਿੰਨਾ ਕੁ ਅਸਰ ਹੈ ਇਸ ਦਾ? ਐਕਚੁਅਲੀ ਜਿਹੜੇ ਮੈਂ ਡੀਲ ਕਰਦਾ ਪੇਸ਼ੈਂਟਸ ਨੂੰ, ਜੇ ਮੈਂ ਦੇਖਾਂ ਤਾਂ ਸਾਡੇ ਕੋਲੇ ਮੈਜੋਰਿਟੀ ਪੇਸ਼ੈਂਟਸ ਇਸ ਤਰ੍ਹਾਂ ਦੇ ਆਉਂਦੇ ਨੇ ਸਲੀਪ ਐਪਨੀਆ ਨਾਲ ਜਿਹੜੇ ਰਿਲੇਟਡ ਨੇ, ਕਿ ਉਹਨਾਂ ਦੀ ਟਿਪੀਕਲ ਇਹ ਹਿਸਟਰੀ ਹੁੰਦੀ ਆ ਕਿ ਵੀ ਉਹ ਡਰਾਈਵਿੰਗ ਕਰਦੇ ਆ ਜੀ। ਆਪਣੇ ਮੁੰਡੇ ਪੰਜਾਬੀ, ਤੁਹਾਨੂੰ ਪਤਾ ਬਾਹਰਲੇ ਮੁਲਕਾਂ 'ਚ ਡਰਾਈਵਿੰਗ ਕਾਫੀ ਕਾਮਨ ਹੈਗੀ ਆ, ਚਲਾਉਂਦੇ ਆ, ਅਤੇ ਉਹਨਾਂ ਦੇ ਨਾ ਲਾਈਸੈਂਸ ਹੋਲਡ 'ਤੇ ਲੱਗ ਜਾਂਦਾ। ਡਾਕਟਰ ਨੇ ਮੈਡੀਕਲ ਕੀਤਾ, ਉਹ ਕਹਿੰਦੇ ਵੀ ਤੂੰ ਘਰਾੜੇ ਜ਼ਿਆਦਾ ਮਾਰਦਾ, ਤੇਰੀ ਆਕਸੀਜਨ ਘਟਦੀ ਆ, ਅਤੇ ਤੂੰ ਸੌਂ ਸਕਦਾ ਡਰਾਈਵਿੰਗ ਕਰਦਾ ਕਰਦਾ, ਐਂਡ ਇਟ ਕੈਨ ਬੀ ਡੇਂਜਰਸ ਜੇ ਤੁਸੀਂ ਸੌਂ ਗਏ ਤਾਂ ਉਹ ਤਾਂ ਫਿਰ ਤੁਰਿਆ ਫਿਰਦਾ ਸਮਝ ਲਓ ਇੱਕ ਤਰ੍ਹਾਂ ਦਾ ਇਟਸ ਅ ਕਾਈਂਡ ਆਫ ਬੰਬ, ਠੀਕ ਆ। ਉਹ ਆਪ ਵੀ ਉਹਦੀ ਨੁਕਸਾਨ ਆ ਉਹਨੂੰ, ਅਤੇ ਦੂਜਿਆਂ ਲਈ ਵੀ ਨੁਕਸਾਨ ਆ, ਤਾਂ ਉਹਨਾਂ ਦੇ ਲਾਈਸੈਂਸ ਹੋਲਡ 'ਤੇ ਲੱਗ ਜਾਂਦੇ ਨੇ। ਇਟਸ ਅ ਮੇਜਰ ਪ੍ਰੋਬਲਮ, ਉਹਨਾਂ ਦੀ
ਰੋਜ਼ੀ ਰੋਟੀ ਦਾ ਹੀ ਜਿਹੜਾ ਸਾਧਨ ਹੈ ਉਹਦੇ ਤੇ ਹੀ ਕੁਐਸਚਨ ਮਾਰਕ ਲੱਗ ਗਿਆ ਸਿਰਫ ਇਸ ਚੀਜ਼ ਨਾਲ ਕਿ ਸਲੀਪ ਐਪਨੀਆ ਘਰਾੜੇ ਮਾਰਦੇ ਆ, ਗਰਦਨ ਭਾਰੀ ਆ, ਨੀਂਦ ਰਾਤ ਨੂੰ ਪੂਰੀ ਨਹੀਂ ਹੋਈ ਤੇ ਦਿਨ 'ਚ ਨੀਂਦ ਆ ਰਹੀ ਆ। ਸੋ ਇਸ ਕਰਕੇ ਇਹਨਾਂ ਨਾਲ ਲਿੰਕ ਇਹੀ ਆ। ਸੈਕੰਡਲੀ ਹੋਰ ਥੋੜ੍ਹਾ ਲਿੰਕ ਇਹ ਹੈਗਾ ਵੀ ਜਿਹੜੇ ਮੈਂ ਦੇਖਿਆ ਡਰਾਈਵਿੰਗ ਲਾਈਨ 'ਚ ਆ ਨਾ ਆਪਣੇ ਲੜਕੇ, ਇਹ ਬੈਠੇ ਰਹਿਣਾ ਸਾਰਾ ਦਿਨ ਤਾਂ ਭਾਰ ਵਧ ਹੀ ਜਾਂਦਾ। ਜਦੋਂ ਵੀ ਭਾਰ ਵਧਿਆ ਫਿਰ ਘਰਾੜੇ ਆਉਣ ਹੀ ਲੱਗ ਜਾਂਦੇ ਆ, ਤਾਂ ਫਿਰ ਉਹ ਅਗੇਨ ਉਹ ਵੀ ਇਸ ਤਰ੍ਹਾਂ ਦੇ ਵਿਸ਼ਸ ਸਾਈਕਲ ਦੇ ਵਿੱਚ ਇਹ ਪੈ ਜਾਂਦੇ ਨੇ। ਤਾਂ ਇਸ ਕਰਕੇ ਇਹਨਾਂ ਵਾਸਤੇ ਬਹੁਤ ਜ਼ਰੂਰੀ ਆ ਜਿਹੜੇ ਟਰੱਕਿੰਗ ਦੇ ਵਿੱਚੋਂ ਆਉਂਦੇ ਆ ਕਿ ਇਹਨਾਂ ਦੇ ਪ੍ਰੋਪਰ ਇਹ ਆਪਣੀ ਐਕਸਰਸਾਈਜ਼ ਲਈ ਵੀ ਵਿੱਚੋਂ ਟਾਈਮ ਕੱਢਣ ਅਤੇ ਆਪਣਾ ਡਾਇਟ ਦਾ ਬਹੁਤ ਧਿਆਨ ਰੱਖਣ ਵੀ ਕਾਰਬੋਹਾਈਡਰੇਟਸ ਇਹਨਾਂ ਨੇ ਜਿਹੜੀਆਂ ਆਪਾਂ ਅੰਨ ਖਾਂਦੇ ਹਾਂ ਜੀ ਰੋਟੀਆਂ, ਬੇਸਿਕਲੀ ਮੈਂ ਤਾਂ ਕਹੂੰ ਵੀ ਰੋਟੀਆਂ ਦੀ ਐਕਚੁਅਲੀ ਹੁਣ ਲੋੜ ਹੀ ਨਹੀਂ ਹੈ। ਆਪਣਾ ਪੰਜਾਬੀਆਂ ਦੀ ਨਾ ਬੜੀ ਆਪਣਾ ਰੋਟੀਆਂ ਨਾਲ ਬੜਾ ਨੇੜੇ ਦਾ ਰਿਸ਼ਤਾ ਹੈ। ਕੋਈ ਸਨੈਕਸ ਵਗੈਰਾ ਖਾ ਲੈਂਦੇ ਆ ਫਿਰ ਆਪਾਂ ਕਿਹਾ ਰੋਟੀ ਖਾ ਲਓ। ਅੱਛਾ, ਜਿਹੜੀ ਤੁਸੀਂ ਨਾ ਰੋਟੀ ਦੇਖ ਕੇ ਥੋੜ੍ਹਾ ਇਹਦਾ ਆ ਜਾਣਾ ਚਾਹੀਦਾ ਯਾਦ ਵੀ ਇਹਨੇ ਨਾ ਇੱਥੇ ਜੰਮ ਜਾਣਾ ਬਸ, ਜਿਹੜੀ ਤੁਸੀਂ ਇੱਕ ਰੋਟੀ ਖਾ ਲਈ, ਕਿਉਂਕਿ ਕਾਰਬੋਹਾਈਡਰੇਟਸ ਦੀ ਆਪਾਂ ਨੂੰ ਬਹੁਤ ਲਿਮਿਟਡ ਥੋੜ੍ਹੀ ਲੋੜ ਹੈ। ਪ੍ਰੋਟੀਨ ਆਪਾਂ ਜ਼ਿਆਦਾ ਲੈ ਸਕਦੇ ਹਾਂ, ਉਹਦੇ 'ਚ ਤੁਸੀਂ ਨੌਨ ਵੈਜ ਲੈ ਲਓ ਜਾਂ ਜਿਵੇਂ ਆਪਣੀਆਂ ਦਾਲਾਂ ਨੇ, ਸਬਜ਼ੀਆਂ ਨੇ, ਮਿਲਕ ਪ੍ਰੋਡਕਟਸ ਨੇ, ਦਹੀਂ ਲੱਸੀ ਜ਼ਿਆਦਾ ਲੈ ਸਕਦੇ ਹਾਂ, ਸੈਲਡ ਜ਼ਿਆਦਾ ਲੈਣਾ ਚਾਹੀਦਾ, ਰੋਟੀਆਂ, ਬ੍ਰੈਡ, ਈਵਨ ਮਿੱਠਾ। ਇਹ ਚੀਜ਼ਾਂ ਜਿਹੜੇ ਡਰਾਈਵਿੰਗ ਲਾਈਨ ਵਾਲੇ ਲੜਕੇ ਨੇ ਜੇ ਇਹਨਾਂ ਡਾਈਟ ਦਾ ਵੀ ਥੋੜ੍ਹਾ ਧਿਆਨ ਕਰ ਲੈਣ ਤਾਂ ਉਹਦੇ ਨਾਲ ਹੀ 5-7 ਕਿਲੋ ਇਹਨਾਂ ਦਾ ਵੇਟ ਦਾ ਫਰਕ ਪੈ ਜੇ ਅਤੇ ਉਹਦੇ ਨਾਲ ਹੀ ਇਹ ਜਿਹੜੇ ਬੈਟਰ ਹੋ ਸਕਦੇ ਆ। ਤਾਂ ਥੋੜ੍ਹੀ ਬਹੁਤ ਨਾਲ ਇਹ ਐਕਸਰਸਾਈਜ਼ ਐਡ ਕਰਨ। ਸੋ ਡਰਾਈਵਿੰਗ ਲਾਈਨ ਦਾ ਅਤੇ ਸਲੀਪ ਐਪਨੀਆ ਦਾ ਅਤੇ ਘਰਾੜਿਆਂ ਦਾ ਬੜਾ ਗੂੜਾ ਸੰਬੰਧ ਹੈ ਜੀ। ਅਤੇ ਸਲੀਪ ਐਪਨੀਆ ਦਾ ਹੋਰ ਕਿਸੇ ਬਿਮਾਰੀਆਂ ਦੇ ਨਾਲ ਵੀ ਕੋਈ ਸੰਬੰਧ ਹੈ? ਹਾਂਜੀ ਸੁਖ ਜੀ, ਸਲੀਪ ਐਪਨੀਆ ਇੱਕ ਐਸੀ ਚੀਜ਼ ਹੈ, ਤੁਸੀਂ ਸਮਝ ਲਓ ਵੀ ਬਿਮਾਰੀਆਂ ਇਹਦੇ ਨਾਲ ਨਾ ਜਿਹੜੀਆਂ ਜ਼ਿਆਦਾ ਡੇਂਜਰਸ ਨੇ, ਇੱਕ ਤਾਂ ਆਪਾਂ ਦੇਖਿਆ ਕਿ ਸਡਨ ਜਿਹੜਾ ਸੁੱਤੇ ਪਏ ਸਾਹ ਰੁਕ ਜਾਣਾ, ਪ੍ਰੋਬਲਮ ਆ ਜਾਣੀ, ਠੀਕ ਹੈ। ਇਹ ਇੱਕ ਇਸ ਤਰ੍ਹਾਂ ਦਾ ਸਿੰਡਰੋਮ ਹੈ, ਇੰਨੀ ਕਾਮਨ ਜੀ ਗੱਲ ਹੋ ਗਈ। ਤੁਸੀਂ ਅਖਬਾਰ ਚੱਕ ਕੇ ਦੇਖ ਲਓ, ਹਰੇਕ ਦੂਸਰੇ ਤੀਸਰੇ ਦਿਨ ਤੁਹਾਨੂੰ ਇੱਕ ਇੱਦਾਂ ਦੀ ਕੋਈ ਨਿਊਜ਼ ਮਿਲ ਜਾਏਗੀ ਕਿ ਜੀ ਯੰਗ ਲੜਕਾ ਸੁੱਤਾ ਪਿਆ, ਪਤਾ ਨਹੀਂ ਕੀ ਪ੍ਰੋਬਲਮ, ਕੋਈ ਅਟੈਕ ਹੋਇਆ ਜਾਂ ਕੀ ਹੋਇਆ। ਐਕਚੁਅਲੀ ਇਹ ਅਟੈਕ ਨਹੀਂ ਹੈ, ਇਹ ਸਲੀਪ ਐਪਨੀਆ। ਘਰਾੜੇ ਵੱਜਦੇ ਆ, ਆਕਸੀਜਨ ਘਟਦੀ ਆ ਸੌਣ ਵੇਲੇ ਹੀ, ਤੁਹਾਨੂੰ ਪਤਾ ਹੀ ਨਹੀਂ ਲੱਗਦਾ ਸੁੱਤੇ ਸੁੱਤੇ ਤੁਸੀਂ ਕਿੰਨੇ ਡੀਪ ਚਲੇ ਜਾਂਦੇ ਹੋ ਕਿ ਸਾਹ ਲੈਣਾ ਹੀ ਭੁੱਲ ਜਾਂਦੇ ਆ। ਤਾਂ ਨਾਲ ਜਿਹੜੀਆਂ ਬਿਮਾਰੀਆਂ ਜਿਹੜੇ ਹੁਣ ਦਿਨ 'ਚ ਜਿਨ੍ਹਾਂ ਨੂੰ ਨੀਂਦ ਆਈ ਜਾਂਦੀ ਆ, ਤਾਂ ਆਕਸੀਜਨ ਤੁਹਾਡੇ ਦਿਮਾਗ ਨੂੰ ਪੂਰੀ ਨਹੀਂ ਮਿਲੀ, ਸ਼ਾਂਤੀ ਮਿਲੀ ਨਹੀਂ ਦਿਮਾਗ ਨੂੰ, ਤਾਂ ਬਲੱਡ ਪ੍ਰੈਸ਼ਰ ਵਧਣਾ। ਸੋ ਬਲੱਡ ਪ੍ਰੈਸ਼ਰ ਦੇ ਨਾਲ ਇਹਦਾ ਸਟਰੋਂਗ ਰਿਲੇਸ਼ਨਸ਼ਿਪ ਹੈ ਸਲੀਪ ਐਪਨੀਆ ਦਾ। ਅੱਛਾ, ਈਵਨ ਇਹ ਵੀ ਦੇਖਿਆ ਜਾ ਰਿਹਾ ਕਿ ਜਿਹੜੇ ਸਲੀਪ ਐਪਨੀਆ ਦੇ ਪੇਸ਼ੈਂਟਸ ਨੇ, ਇਹਨਾਂ ਨੂੰ ਜਿਹੜੇ ਹਾਰਟ ਦੀਆਂ ਪ੍ਰੋਬਲਮਸ ਆਉਣੀਆਂ ਨੇ, ਹਾਰਟ ਅਟੈਕ ਵਗੈਰਾ ਜਿਹੜੇ ਹੁੰਦੇ ਨੇ ਯੰਗ ਏਜ ਦੇ ਵਿੱਚ, ਉਹਦਾ ਮੋਟਾਪੇ ਨਾਲ ਤਾਂ ਲਿੰਕ ਹੈਗਾ ਹੀ ਆ, ਬਟ ਸਲੀਪ ਐਪਨੀਆ ਨਾਲ ਡਾਇਰੈਕਟ ਲਿੰਕ ਹੈ। ਜਿਹੜੇ ਜ਼ਿਆਦਾ ਘਰਾੜੇ ਮਾਰਨਗੇ ਉਹਨਾਂ ਨੂੰ, ਕਿਉਂਕਿ ਆਕਸੀਜਨ ਘੱਟ ਮਿਲਣੀ ਆ, ਹਾਰਟ ਨੂੰ ਵੀ ਘੱਟ ਮਿਲਣੀ ਆ, ਸੋ ਉਹਨਾਂ ਦੇ ਵਿੱਚ ਜਿਹੜਾ ਇਹ ਹਾਰਟ ਅਟੈਕਸ ਦਾ, ਹੋਰ ਜਿਹੜੀਆਂ ਸਟ੍ਰੋਕ ਹੋ ਗਿਆ, ਬਲੱਡ ਪ੍ਰੈਸ਼ਰ ਹੋ ਗਿਆ, ਇਸ ਤੋਂ ਬਿਨਾਂ ਹੋਰ ਕਈ ਤਰ੍ਹਾਂ ਦੀਆਂ ਹਾਰਟ ਦੀਆਂ ਪ੍ਰੋਬਲਮਸ ਨੇ, ਕਾਰਡਿਕ ਪ੍ਰੋਬਲਮਸ ਦੇ ਨਾਲ ਇਹਦਾ ਰਿਲੇਸ਼ਨਸ਼ਿਪ ਹੈਗਾ ਜੀ। ਤੇ ਡਾਕਟਰ ਕੁਲਾਰ, ਇਹ ਵੀ ਵੇਖਿਆ ਗਿਆ ਕਿ ਛੋਟੇ ਬੱਚੇ ਵੀ ਬਹੁਤ ਸਾਰੇ ਘਰਾੜੇ ਲੈਂਦੇ ਨੇ, ਤੇ ਉਹਨਾਂ ਦਾ ਕੀ ਸੋਲੂਸ਼ਨ ਹੋ ਸਕਦਾ ਹੈ? ਐਕਚੁਅਲੀ ਜਿਵੇਂ ਜਿਵੇਂ ਆਪਾਂ ਤਰੱਕੀ ਕਰਦੇ ਜਾ ਰਹੇ ਹਾਂ ਨਾ ਜੀ, ਹੁਣ ਬੱਚਿਆਂ ਦਾ ਵੀ ਛੋਟੇ ਛੋਟੇ ਬੱਚੇ ਹੀ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਡਾਇਟ ਹੀ ਉਹਨਾਂ ਦੀ ਇਸ ਤਰ੍ਹਾਂ ਦੀ ਹੈ। ਜਿਵੇਂ ਜਿਵੇਂ ਵੈਸਟਰਨਾਈਜੇਸ਼ਨ ਹੋਈ ਜਾ ਰਹੀ ਹੈ, ਵੈਸਟਰਨ ਫੂਡਸ ਨੇ, ਬੱਚੇ ਬਲਕੀ ਹੁੰਦੇ ਜਾ ਰਹੇ ਆ। ਅਤੇ ਬਾਹਰ ਹੁਣ ਮੈਂ ਕਈ ਵਾਰੀ ਸੋਚਦਾ ਹੁੰਦਾ ਵੀ ਅਸੀਂ ਤਾਂ ਖੇਡਦੇ ਹੁੰਦੇ ਸੀ ਛੋਟੇ ਹੁੰਦੇ ਬਾਹਰ, ਅਤੇ ਹੁਣ ਬੱਚੇ ਬੈਠਦੇ ਕੰਪਿਊਟਰ 'ਤੇ, ਠੀਕ ਆ, ਉਹਦੇ 'ਤੇ ਹੀ ਗੇਮ ਖੇਡ ਲੈਂਦੇ ਆ, ਐਕਸਰਸਾਈਜ਼ ਉਹਦੇ 'ਤੇ ਹੀ ਹੋ ਜਾਂਦੀ ਹੈ। ਤਾਂ ਵੇਟ ਵੱਧਦਾ, ਤਾਂ ਵੇਟ ਵਧਿਆ, ਗਰਦਨ ਭਾਰੀ ਹੋਈ, ਅਤੇ ਫਿਰ ਘਰਾੜੇ ਸ਼ੁਰੂ ਹੋ ਗਏ। ਬੱਚੇ 4-4 ਸਾਲ ਦੇ ਬੱਚੇ ਵੀ ਘਰਾੜੇ ਮਾਰਦੇ ਜੀ ਅੱਜ ਕੱਲ੍ਹ, ਅਤੇ ਜਿਹੜੇ 8-10 ਸਾਲ ਵਾਲੇ ਤਾਂ ਕਾਫੀ ਤੁਹਾਨੂੰ ਨਜ਼ਰ ਆ ਜਾਣਗੇ। ਅਤੇ ਜੇ ਕੋਈ ਬਹੁਤ ਛੋਟਾ ਬੱਚਾ ਮਾਰ ਰਿਹਾ, ਉਹਦੇ 'ਚ ਵੀ ਕੋਈ ਹੋ ਸਕਦਾ ਕੋਈ ਟੌਨਸਲਸ ਵਗੈਰਾ ਅੰਦਰ ਅਬਸਟਰਕਸ਼ਨ, ਇਟ ਕੈਨ ਬੀ ਬਿਕਾਜ਼ ਆਫ ਐਨੀ ਰੀਜ਼ਨ, ਕੋਈ ਅੰਦਰ ਟੌਨਸਲ ਵਧਿਆ ਹੋਇਆ ਜਾਂ ਫੈਟ ਜ਼ਿਆਦਾ ਗਰਦਨ 'ਤੇ, ਸੋ ਬੱਚੇ ਘਰਾੜੇ ਮਾਰ ਸਕਦੇ ਆ। ਤਾਂ ਜ਼ਿਆਦਾ ਜਿਹੜੇ ਕਾਮਨ ਆਹ ਜਿਹੜੀ ਕੈਟਾਗਰੀ ਆ, ਇਹ ਤਾਂ ਕਈ ਤਰ੍ਹਾਂ ਦੀਆਂ ਬਿਮਾਰੀਆਂ ਹੋਰ ਵੀ ਨਾ, ਜਿਵੇਂ ਟਾਈਪ 2 ਡਾਇਬਟੀਜ਼। ਪਹਿਲਾਂ ਆਪਾਂ ਕਹਿੰਦੇ ਸੀ ਜੀ ਜਿਹੜੀ ਸ਼ੂਗਰ ਹੈ ਇਹ 30 ਸਾਲ ਦੀ ਉਮਰ ਤੋਂ ਬਾਅਦ ਜਿਹੜੀ ਹੁੰਦੀ ਆ ਉਹਨੂੰ ਅਸੀਂ ਟਾਈਪ 2 ਡਾਇਬਟੀਜ਼ ਕਹਿੰਦੇ ਹਾਂ, ਤਾਂ ਉਹਦੀ ਡੈਫੀਨੇਸ਼ਨ ਚੇਂਜ ਹੋ ਰਹੀ, ਕਿਉਂਕਿ ਬੱਚੇ ਛੋਟੇ ਜਿਹੜੇ ਘਰਾੜੇ ਵੀ ਮਾਰਦੇ ਆ, ਸ਼ੂਗਰ ਵੀ ਆ ਜਾਂਦੀ ਹੈ ਕਿਉਂਕਿ ਹੈਵੀ ਹੋ ਗਏ, ਉਹਨਾਂ ਨੂੰ ਵੀ ਟਾਈਪ 2 ਡਾਇਬਟੀਜ਼ ਹੋ ਰਹੀ ਹੈ। ਸੋ ਇਹ ਸਾਰੀਆਂ ਚੇਂਜਸ ਜਿਹੜੀਆਂ ਆਪਾਂ ਨੂੰ ਦੇਖਣ ਨੂੰ ਮਿਲ ਰਹੀਆਂ ਸੋਸਾਇਟੀ 'ਚ, ਕਿ ਛੋਟੇ ਬੱਚੇ ਕਿਉਂ ਘਰਾੜੇ ਮਾਰ ਰਹੇ ਆ, ਕਿਉਂਕਿ ਹੈਵੀ ਜ਼ਿਆਦਾ ਹੋ ਗਏ, ਡਾਇਟ ਦਾ ਹੀ ਫਰਕ ਹੈ।
ਸੋ ਇਹਨਾਂ ਨੂੰ ਚਾਹੀਦਾ ਕਿ ਆਪਾਂ ਇਹਨਾਂ ਨੂੰ ਕਿਸੇ ਗੇਮ 'ਚ ਲਾਈਏ। ਈਵਨ ਮੈਂ ਤਾਂ ਕਈ ਵਾਰ ਕਹਿਣਾ ਹੁੰਦਾ ਵੀ ਸਕੂਲ 'ਚ ਨਾ ਇਹ ਚਾਹੀਦਾ ਵੀ ਪਹਿਲਾਂ ਬੱਚਿਆਂ ਨੂੰ 4-5 ਕਿਲੋਮੀਟਰ ਨਾ ਜੀ। ਸਾਰਿਆਂ ਨੂੰ ਆਪਾਂ ਜਿਹੜੀ ਉਹ ਪੀਟੀ ਕਰਾਉਂਦੇ ਆ ਥੋੜੀ ਜੀ, ਜੀ ਜੀ। ਦੈਟਸ ਨਾਟ ਐਨ ਐਕਸਰਸਾਈਜ਼। 5 ਕਿਲੋਮੀਟਰ ਇਹਨਾਂ ਨੂੰ ਸਾਰਿਆਂ ਨੂੰ ਦੌੜ ਲਵਾਈ ਜਾਵੇ। ਓਕੇ। ਉਸ ਤੋਂ ਬਾਅਦ ਜਦੋਂ ਸਾਰੇ ਬੱਚੇ ਪਸੀਨੇ ਪਸੀਨੀ ਹੋ ਜਾਣ ਫਿਰ ਇਹਨਾਂ ਨੂੰ ਉਸ ਤੋਂ ਉੱਥੇ ਇਹਨਾਂ ਨੂੰ ਕਿਹਾ ਜਾਵੇ ਦੇ ਸ਼ੁਡ ਟੇਕ ਬਾਥ ਐਂਡ ਦੈਨ ਦੇ ਸ਼ੁਡ ਹੈਵ ਸਮਥਿੰਗ ਟੂ ਈਟ, ਬ੍ਰੇਕਫਾਸਟ ਵਗੈਰਾ ਕਰਕੇ, ਐਂਡ ਦੈਨ ਦੇ ਸ਼ੁਡ ਸਟਾਰਟ ਦ ਸਟੱਡੀਜ਼। ਕਿਉਂਕਿ ਪੜ੍ਹਾਈ ਬਾਅਦ 'ਚ ਹੈ, ਸਿਹਤ ਪਹਿਲਾਂ। ਤੇ ਜੇ ਬੱਚੇ ਹੀ ਘਰਾੜੇ ਆਪਣੇ ਮਾਰਨ ਲੱਗ ਗਏ ਫਿਰ ਤੁਸੀਂ ਦੇਖੋ ਵੀ ਆਪਣੀ ਜਿਹੜੀ ਜਨਰੇਸ਼ਨ ਹੈ ਵੀ ਆਪਾਂ ਕਿਹੜੇ ਪਾਸੇ ਨੂੰ ਜਾ ਰਹੇ ਹਾਂ ਤੇ ਕਿਹੜੀਆਂ ਤਰੱਕੀਆਂ ਕਰ ਰਹੇ ਹਾਂ। ਸੋ ਇਸ ਲਈ ਬੱਚਿਆਂ ਦੇ ਲਈ ਚਾਈਲਡਹੁੱਡ ਓਬੈਸਿਟੀ, ਚਾਈਲਡਹੁੱਡ ਸਲੀਪ ਐਪਨੀਆ, it's a new subject coming up and we need to fix it। ਜਿੰਨਾ ਛੇਤੀ ਹੋ ਜੇ, ਜਿੰਨੇ ਮਾਵਾਂ ਜਲਦੀ ਸਮਝ ਜਾਣ ਵੀ ਮੇਰਾ ਬੱਚਾ ਜਿਹੜਾ, ਜੇ ਤੁਹਾਨੂੰ ਲੱਗ ਰਿਹਾ ਵੀ ਇਹ ਗੋਲ ਲੱਗ ਰਿਹਾ ਬੱਚਾ, ਇਹਨੂੰ ਸੋਹਣਾ ਨਹੀਂ ਹੈਗਾ, ਇਹ ਬਿਮਾਰੀ ਆ, ਤੇ ਇਹਨੂੰ ਤੁਸੀਂ ਪਤਲਾ ਕਰੋ। ਜੀ ਤੇ ਡਾਕਟਰ ਕੁਲਾਰ, ਜਿਨ੍ਹਾਂ ਦਾ ਵਜ਼ਨ ਬਿਲਕੁਲ ਕੰਟਰੋਲ ਦੇ ਵਿੱਚ ਹੈਗਾ ਲੇਕਿਨ ਫਿਰ ਵੀ ਉਹ ਸਲੀਪ ਐਪਨੀਆ ਦਾ ਸ਼ਿਕਾਰ ਨੇ, ਤੇ ਕਿੰਨਾ ਸਮੇਂ ਦੇ ਲਈ ਉਹਨਾਂ ਨੂੰ ਉਹ ਮਸ਼ੀਨ ਲਗਾਉਣੀ ਪਵੇਗੀ? ਬੇਸਿਕਲੀ ਜਿਨ੍ਹਾਂ ਦਾ ਵਜ਼ਨ ਬਿਲਕੁਲ ਜ਼ਿਆਦਾ ਨਹੀਂ ਹੈਗਾ ਜੀ, ਤੇ ਉਹ ਤਾਂ ਫਿਰ ਤੁਸੀਂ ਸਮਝੋ ਵੀ ਉਹਨਾਂ 'ਚ ਆਪਾਂ ਹੋਰ ਬੈਟਰ ਕੀ ਕਰ ਸਕਦੇ ਹਾਂ। ਉਹਨਾਂ ਨੂੰ ਮਸ਼ੀਨ ਜੇ ਲੱਗੀ ਆ ਉਹਨਾਂ ਨੂੰ ਉਤਾਰਨੀ ਨਹੀਂ ਚਾਹੀਦੀ। ਇਟ ਸ਼ੁੱਡ ਬੀ ਰੈਗੂਲਰਲੀ ਯੂਜ਼ਡ, ਇਟ ਸ਼ੁੱਡ ਬੀ ਲਾਈਕ ਅ ਪਾਰਟ ਆਫ देयर ਲਾਈਫ। ਜੇ ਦਿਨ 'ਚ ਵੀ ਘੰਟਾ ਕਿਤੇ ਸੌਣਾ ਨਾ ਤਾਂ ਆਪਣਾ ਮਸ਼ੀਨ ਲਗਾ ਕੇ ਸੌਣ, ਤਾਂ ਕਿ ਦਿਮਾਗ ਨੂੰ ਪੂਰੀ ਆਕਸੀਜਨ ਉਹਨਾਂ ਨੂੰ ਮਿਲਦੀ ਰਹੇ ਤੇ ਉਹ ਖੁਸ਼ ਰਹਿਣਗੇ, ਐਕਟਿਵ ਰਹਿਣਗੇ ਸਾਰਾ ਦਿਨ। ਤੇ ਬਾਕੀ ਇਹਦੇ ਲਈ ਕੁਝ ਮੈਡੀਸਿਨਸ ਹੈਗੀਆਂ ਜ਼ਰੂਰ, ਨਵੀਆਂ ਵੀ ਹੋਰ ਵੀ ਰਿਸਰਚ ਆਈ ਜਾਂਦੀ ਆ। ਹੋ ਸਕਦਾ ਕੱਲ੍ਹ ਨੂੰ ਕੋਈ ਜਿਹੜਾ ਸੈਂਟਰਲ ਸਲੀਪ ਐਪਨੀਆ ਜਿਹੜਾ ਬ੍ਰੇਨ ਵਾਸਤੇ ਕੋਈ ਐਸੀ ਮੈਡੀਸਿਨ ਆ ਜੇ, ਬਟ ਐਟ ਪ੍ਰੈਜ਼ੈਂਟ ਤਾਂ ਉਹ ਦਵਾਈਆਂ ਵੀ ਰੈਗੂਲਰ ਲੈਣੀਆਂ ਪੈਂਦੀਆਂ, ਡਾਕਟਰ ਨਾਲ ਇਨ ਟੱਚ ਰਹਿਣਾ ਪੈਂਦਾ। ਔਰ ਇਹ ਨਾ ਸੋਚੋ ਕਿ ਮੈਨੂੰ ਹੁਣ 2 ਮਹੀਨੇ ਹੋ ਗਏ, 6 ਮਹੀਨੇ ਹੋ ਗਏ ਮਸ਼ੀਨ ਲਗਾਈ ਨੂੰ ਤੇ ਮੈਂ ਇਹਨੂੰ ਉਤਾਰਦਾ। ਜਿਹੜੇ ਸੈਂਟਰਲ ਸਲੀਪ ਐਪਨੀਆ ਵਾਲੇ ਪੇਸ਼ੈਂਟਸ ਆ ਉਹ ਤਾਂ ਇਹਨੂੰ ਰੈਗੂਲਰ ਯੂਜ਼ ਕਰਨ। ਹਾਂ, ਜਿਹੜੇ ਕੋਈ ਹੈਵੀ ਸੀ, ਕੋਈ ਪਤਲਾ ਹੋ ਗਿਆ, ਉਹਦੇ ਘਰਾੜੇ ਬੰਦ ਹੋ ਗਏ, ਉਹ ਜਨਰਲੀ ਅਸੀਂ ਦੇਖਦੇ ਹਾਂ 1-1.5 ਮਹੀਨੇ 'ਚ ਫਿਰ ਉਹ ਮਸ਼ੀਨ ਬੰਦ ਕਰ ਸਕਦੇ ਹਾਂ। ਤੇ ਜਿਵੇਂ ਡੇ ਟੂ ਡੇ ਰੂਟੀਨ ਦੇ ਵਿੱਚ ਕਈ ਲੋਕ, ਜਿਵੇਂ ਤੁਸੀਂ ਜ਼ਿਕਰ ਕੀਤਾ ਸੀ, ਫੋਨ ਤੇ ਗੱਲ ਕਰਦੇ ਨੇ ਜਾਂ ਵੈਸੇ ਹੀ ਬੈਠੇ ਝਪਕੀ ਲੈ ਲੈਂਦੇ ਨੇ, ਤੇ ਉਹਨਾਂ ਨੂੰ ਕੀ ਕਰਨਾ ਚਾਹੀਦਾ? ਇਹ ਨਾ ਕਈ ਵਾਰੀ ਆਪਾਂ ਤੁਹਾਡੇ ਮੀਡੀਆ ਵਾਲੇ ਵੀ ਕਈ ਵਾਰੀ ਖਬਰਾਂ ਲਾ ਦਿੰਦੇ ਆ ਕਿ ਵੀ ਮੰਤਰੀ ਜੀ ਸੁੱਤੇ ਪਏ ਆ ਜੀ, ਹੈਨਾ, ਤੇ ਕੋਈ ਅਫਸਰ ਸੁੱਤਾ ਪਿਆ ਮੀਟਿੰਗ ਦੇ ਵਿੱਚ, ਪਰ ਇਹ ਇੱਕ ਬਿਮਾਰੀ ਹੋ ਸਕਦੀ ਆ ਉਹਦੇ ਲਈ। ਠੀਕ ਹੈ, ਤੇ ਜਿਹੜੇ ਇਸ ਤਰ੍ਹਾਂ ਹੈਗੇ ਆ ਉਹਨਾਂ ਨੂੰ ਆਪਣਾ ਫਰਜ਼ ਬਣਦਾ ਅਵੇਅਰ ਕਰਨ ਦਾ ਕਿ ਵੀ ਇਹ ਕੋਈ ਮਰੀਜ਼ ਹੋ ਸਕਦਾ ਸਲੀਪ ਐਪਨੀਆ ਦਾ, ਇਹਨੂੰ ਕੋਈ ਰਾਤ ਨੂੰ ਸੁੱਤੇ ਪਏ ਪ੍ਰੋਬਲਮ ਨਾ ਆ ਜੇ, ਤਾਂ ਇਹਨੂੰ ਇਹ ਸਮਝਾਇਆ ਜਾਵੇ ਕਿ ਕਿਉਂਕਿ ਆਪਣੀ ਪਬਲਿਕ ਅਵੇਅਰਨੈਸ ਆ ਨਾ ਜਿਹੜੀ ਆਪਣੀ ਅੱਜ ਦੀ ਟਾਕ ਦਾ ਮਤਲਬ ਵੀ ਅਵੇਅਰਨੈਸ ਆ। ਸਲੀਪ ਐਪਨੀਆ, ਘਰਾੜੇ, ਸਡਨ ਸਾਹ ਬੰਦ ਹੋਣਾ ਰਾਤ ਨੂੰ ਜਾਂ ਦਿਨ 'ਚ ਝਪਕੀਆਂ ਆਈ ਜਾਣੀਆਂ, ਇਹ ਸਾਰੀਆਂ ਚੀਜ਼ਾਂ ਦਾ ਲਿੰਕ ਸਲੀਪ ਐਪਨੀਆ ਨਾਲ, ਘਰਾੜਿਆਂ ਨਾਲ ਹੈ। ਤੇ ਜੇ ਹੋ ਰਹੇ ਆ ਤਾਂ ਦੇ ਸ਼ੁਡ ਗੋ ਐਂਡ ਟਾਕ ਟੂ ਦ ਡਾਕਟਰ, ਉਹਨੂੰ ਸਲੀਪ ਐਪਨੀਆ ਸਟੱਡੀ ਕਰਵਾ ਕੇ ਫਿਰ ਜਿਹੜਾ ਦਾ ਫਰਦਰ ਟਰੀਟਮੈਂਟ ਹੈਗਾ ਉਹਦੀਆਂ ਡਿਫਰੈਂਟ ਆਪਸ਼ਨਸ ਨੇ, ਉਹਦੇ ਬਾਰੇ ਆਪਾਂ ਨੂੰ ਸੋਚਣਾ ਚਾਹੀਦਾ। ਤੇ ਸਲੀਪ ਐਪਨੀਆ ਦੀ ਜਿਵੇਂ ਅਸੀਂ ਗੱਲ ਕਰਦੇ ਪਏ ਹਾਂ, ਤੇ ਇਹਦੇ ਜ਼ਿਆਦਾਤਰ ਸ਼ਿਕਾਰ ਕੀ ਮੇਲ ਹੀ ਹੁੰਦੇ ਨੇ ਜਾਂ ਫੀਮੇਲ ਦੇ ਵਿੱਚ ਵੀ ਇਹ ਬਿਮਾਰੀ ਆ ਜਾਂਦੀ ਹੈ? ਜਨਰਲੀ ਜਿਵੇਂ ਆਪਾਂ ਖਬਰਾਂ ਸੁਣਦੇ ਹਾਂ ਸੁਖ ਜੀ, ਜ਼ਿਆਦਾ ਆਪਾਂ ਮੇਲਸ ਦੀਆਂ ਸੁਣਦੇ ਹਾਂ ਕਿ ਜੀ ਕੋਈ ਕਬੱਡੀ ਖਿਡਾਰੀ ਸੀ ਜਾਂ ਹੈਵੀ ਲੜਕਾ ਸੀ। ਫੀਮੇਲਸ ਦੀਆਂ ਘੱਟ ਸੁਣਦੇ ਹਾਂ। ਇਹ ਬੜਾ ਤੁਸੀਂ ਇੰਟਰਸਟਿੰਗ ਕੁਐਸਚਨ ਕੀਤਾ, ਤਾਂ ਕਈ ਵਾਰ ਆਪਣਾ ਧਿਆਨ ਵੀ ਨਹੀਂ ਜਾਂਦਾ ਵੀ ਇਹ ਜ਼ਿਆਦਾ ਮੇਲਸ ਦੇ ਵਿੱਚ ਕਿਉਂ ਹੋ ਰਿਹਾ। ਮਸਕੂਲਰ ਜਿਹਦੀ ਬਾਡੀ ਜ਼ਿਆਦਾ ਹੈ ਤੇ ਵੇਟ ਜਿਹਦਾ ਜ਼ਿਆਦਾ ਹੈ, ਗਰਦਨ ਦੇ ਮਸਲਸ ਨੇ ਪਲੱਸ ਫੈਟ ਹੈ। ਸੋ ਕੁਛ ਤਾਂ ਮਸਲਸ ਨੇ ਉਹਨੂੰ ਗਰਦਨ ਨੂੰ, ਕਈ ਜਿਹੜੇ ਜ਼ਿਆਦਾ ਬਾਡੀ ਬਿਲਡਿੰਗ ਵਾਲੇ ਤੁਸੀਂ ਦੇਖੋਗੇ ਨਾ ਗਰਦਨ ਹੈਵੀ ਉਹਦੇ ਨਾਲ ਹੀ ਹੋ ਜਾਂਦੀ ਹੈ, ਮਸਲਸ ਨਾਲ। ਉੱਪਰੋਂ ਤੁਸੀਂ ਫੈਟ ਐਡ ਹੋ ਗਈ। ਸੋ ਫॉर दैट ਮੈਟਰ ਜਿਹੜੇ ਇਹ ਮੇਲਸ ਦੇ ਵਿੱਚ ਰਿਲੇਟਿਵਲੀ ਇਹਦੀ ਇੰਸੀਡੈਂਸ ਜ਼ਿਆਦਾ ਹੋ ਜਾਂਦੀ ਹੈ, ਬਟ ਹਾਊਐਵਰ ਫੀਮੇਲਸ ਵੀ ਜੇ ਕਿਸੇ ਦੀ ਗਰਦਨ ਜ਼ਿਆਦਾ ਹੈਵੀ ਆ ਉਹਨਾਂ 'ਚ ਵੀ ਇਹ ਫਿਰ ਇਹਦੇ ਇਕੁਅਲ ਚਾਂਸਸ ਹੈਗੇ ਆ। ਪਰ ਜਨਰਲੀ ਫੀਮੇਲਸ ਦੀ ਆਪਾਂ ਦੇਖਦੇ ਹਾਂ ਜਿਹੜੇ ਨੈਕ ਨੇ ਉਹ ਰਿਲੇਟਿਵਲੀ ਮੇਲਸ ਨਾਲੋਂ ਜਿਹੜੇ ਨੇ ਥਿਨਰ ਸਾਈਡ ਤੇ ਹੁੰਦੇ ਆ। ਸੋ ਦੈਟ ਕੁਡ ਬੀ ਅ ਰੀਜ਼ਨ ਕਿ ਫੀਮੇਲਸ ਦੇ ਵਿੱਚ ਇਹਦੀ ਇੰਸੀਡੈਂਸ ਰਿਲੇਟਿਵਲੀ ਘੱਟ ਹੈ। ਜੀ ਡਾਕਟਰ ਕੁਲਾਰ, ਤੇ ਕਈ ਲੋਕ ਅਜਿਹੇ ਨੇ ਜਿਨ੍ਹਾਂ ਨੂੰ ਸਲੀਪ ਐਪਨੀਆ ਦੇ ਬਾਰੇ ਇੰਨੀ ਜ਼ਿਆਦਾ ਅਵੇਅਰਨੈਸ ਨਹੀਂ ਹੁੰਦੀ, ਉਹਨਾਂ ਨੂੰ ਨਹੀਂ ਲੱਗਦਾ ਕਿ ਉਹਨਾਂ ਲੱਗਦਾ ਕਿ ਅਸੀਂ ਖਰਾਟੇ ਲੈ ਰਹੇ ਹਾਂ, ਕਿ ਆਮ ਗੱਲ ਹੈ, ਬਟ ਫਿਰ ਵੀ ਅਗਰ ਅਜਿਹੇ ਲੋਕਾਂ ਨੂੰ ਅਵੇਅਰ ਕਰਾਉਣਾ ਹੋਵੇ ਤਾਂ ਉਹਦੇ ਲਈ ਤੁਸੀਂ ਕੀ ਕਹਿਣਾ ਚਾਹੋਗੇ? ਬੇਸਿਕਲੀ ਸਲੀਪ ਐਪਨੀਆ ਦਾ ਇਹੀ ਹੈ ਕਿ ਜੀ ਆਪਾਂ ਤੁਸੀਂ ਦੇਖੋ ਜੇ ਦਿਨ 'ਚ ਨੀਂਦ ਆ ਰਹੀ ਹੈ, ਜ਼ਿਆਦਾ ਝਪਕੀਆਂ ਲੈ ਰਹੇ ਬੈਠੇ ਤੁਹਾਡੀ ਯਾਦਾਸ਼ਤ ਕਮਜ਼ੋਰ ਹੋ ਰਹੀ ਹੈ, ਗੁੱਸਾ ਜ਼ਿਆਦਾ ਆ ਰਿਹਾ, ਇਹ ਬਿਮਾਰੀ ਹੋ ਸਕਦੀ ਹੈ। ਰਾਤ ਨੂੰ ਜੇ ਘਰਾੜੇ ਜ਼ਿਆਦਾ ਆ ਰਹੇ ਆ ਤਾਂ ਇਹ ਬਿਮਾਰੀ ਹੋ ਸਕਦੀ ਹੈ। ਇਹਦੇ ਲਈ ਆਪਾਂ ਆਪਣੇ ਡਾਕਟਰ ਨੂੰ ਮਿਲੀਏ। ਤੇ ਬਹੁਤ ਸਾਰੇ ਪੇਸ਼ੈਂਟਸ ਮੈਂ ਦੇਖਦਾ ਵੀ ਜਦੋਂ ਡਾਕਟਰ ਐਡਵਾਈਜ਼ ਕਰਦੇ ਆ ਵੀ ਮਸ਼ੀਨ ਲਗਾਓ, ਉਹਨਾਂ ਐਕਚੁਅਲੀ ਇੱਥੇ ਮਾਸਕ ਹੁੰਦਾ, ਮਾਸਕ ਲਾ ਕੇ
ਹੈ ਬੜਾ ਸਿੰਪਲ ਜੀ ਚੀਜ਼ ਆ। ਮਾਸਕ ਲਾ ਕੇ ਤੁਸੀਂ ਮਸ਼ੀਨ ਨੂੰ ਔਨ ਕਰਨਾ, ਉਹਨੇ ਜਿਹੜੀ ਰੂਮ 에ਅਰ ਹੈ ਉਹ ਕੋਈ ਆਕਸੀਜਨ ਨਹੀਂ ਜਨਰਲੀ ਉਹਦੇ ਨਾਲ ਲਾਈ ਹੁੰਦੀ, ਰੂਮ 에ਅਰ ਨੂੰ ਉਹਨੇ ਪੁਸ਼ ਕਰਨਾ ਅੰਦਰ। ਤਾਂ ਉਹਦੇ ਤੋਂ ਬੜੇ ਪੇਸ਼ੈਂਟਸ ਉਹ ਤੋਂ ਕਹਿੰਦੇ ਜੀ ਸਾਨੂੰ ਤਾਂ ਇਹਦੇ ਨਾਲ ਸਫੋਕੇਸ਼ਨ ਹੁੰਦੀ ਹੈ, ਵੇਅਰ ਐਜ਼ ਐਕਚੁਅਲੀ ਉਹਨੇ ਤੁਹਾਨੂੰ ਸਾਹ ਦੇਣਾ, ਉਹਨੇ ਪੋਜ਼ਿਟਿਵ ਪ੍ਰੈਸ਼ਰ ਨਾਲ ਹਵਾ ਅੰਦਰ ਪੁਸ਼ ਕਰੀ ਜਾਣੀ ਆ। ਤੇ ਜਿਹੜਾ ਸਾਈਡ ਤੇ ਜਗ੍ਹਾ ਹੈਗੀ ਆ ਤੁਹਾਡੇ ਟੰਗ ਦੇ ਸਾਈਡ ਤੇ ਜਿੱਥੇ ਵੀ ਥੋੜੀ ਬਹੁਤ ਜਗ੍ਹਾ ਵੀ ਆ, ਉਹਦੇ ਚੋਂ ਹੀ ਹਵਾ ਨੇ ਅੰਦਰ ਚਲੇ ਜਾਣਾ ਤੇ ਤੁਹਾਡੀ ਆਕਸੀਜਨ ਲੰਗਸ ਦੇ ਵਿੱਚ ਪ੍ਰੋਪਰ ਪਹੁੰਚਣੀ ਆ। ਤਾਂ ਇਹ ਥੋੜਾ ਜਿਹਾ ਇਹਦੇ ਬਾਰੇ ਅਵੇਅਰ ਹੋਣ ਦੀ ਲੋੜ ਹੈ। 1-2 ਦਿਨ ਤੁਸੀਂ ਲਾ ਕੇ ਦੇਖੋ ਨਾ, ਫਿਰ ਤੁਸੀਂ ਯੂਜ਼ ਟੂ ਹੋ ਜਾਂਦੇ ਆ। ਔਰ ਫਿਰ ਉਹੀ ਪੇਸ਼ੈਂਟਸ ਜਿਹੜੇ ਕਹਿੰਦੇ ਹੁੰਦੇ ਆ ਵੀ ਸਾਨੂੰ ਇਹਦੇ ਨਾਲ ਸਫੋਕੇਸ਼ਨ ਹੁੰਦੀ ਆ, ਫਿਰ ਉਹੀ ਇਹ ਕਹਿੰਦੇ ਆ ਵੀ ਸਲੀਪ ਐਪਨੀਆ ਮਸ਼ੀਨ ਲਾ ਕੇ ਤਾਂ ਜੀ ਸਾਨੂੰ ਮਤਲਬ ਐਂ ਲੱਗਦਾ ਕਿ ਨੀਂਦ ਬਹੁਤ ਵਧੀਆ ਆਈ ਆ, ਔਰ ਸਵੇਰੇ ਉੱਠਦੇ ਆ ਬੜੇ ਫਰੈਸ਼ ਉੱਠਦੇ ਆ, ਔਰ ਦਿਨ 'ਚ ਫਰੈਸ਼ ਰਹਿੰਦੇ ਆ, ਦਿਨ 'ਚ ਨੀਂਦ ਨਹੀਂ ਆਉਂਦੀ। ਸੋ ਸਲੀਪ ਐਪਨੀਆ ਨੂੰ ਲਾਈਟਲੀ ਨਹੀਂ ਲੈਣਾ ਚਾਹੀਦਾ। ਜੇ ਜ਼ਿਆਦਾ ਘਰਾੜੇ ਤੁਹਾਡੇ ਘਰ 'ਚ ਕੋਈ ਵੀ ਮਾਰ ਰਿਹਾ, ਪਤਾ ਹੀ ਹੁੰਦਾ ਆਪਣਾ ਨੂੰ ਘਰ 'ਚ ਵੀ ਆਹ ਜ਼ਿਆਦਾ ਆਪਣੇ ਇਹਨਾਂ ਦੇ ਫਾਦਰ ਮਾਰਦੇ ਆ ਜਾਂ ਇਹਨਾਂ ਦੇ ਚਾਚਾ ਜੀ ਮਾਰਦੇ ਆ ਜਾਂ ਕੌਣ ਮਾਰਦਾ, ਫੇਮਸ ਹੁੰਦਾ ਬੰਦਾ ਕਿ ਜੀ ਇਹ ਮਾਰ ਰਿਹਾ। ਤਾਂ ਜੇ ਉਹ ਜ਼ਿਆਦਾ ਘਰਾੜੇ ਮਾਰਦੇ ਆ ਔਰ ਦਿਨ 'ਚ ਵੀ ਤੁਸੀਂ ਉਹਨਾਂ ਨੂੰ ਨੋਟ ਕਰੋ ਬੈਠੇ ਬੈਠੇ ਸੌਂਦੇ ਆ, ਤਾਂ ਫਿਰ ਉਹਨਾਂ ਨੂੰ ਜ਼ਰੂਰ ਡਾਕਟਰ ਕੋਲ ਲੈ ਕੇ ਜਾਓ ਔਰ ਇਹਦਾ ਉਹਨਾਂ ਨੂੰ ਪੁੱਛੋ ਵੀ ਇਹ ਬਿਮਾਰੀ ਹੈ ਤਾਂ ਕੀ ਸੋਲੂਸ਼ਨ ਕਰਨਾ। ਜੀ ਡਾਕਟਰ ਕੁਲਾਰ, ਮੈਂ ਤੁਹਾਡਾ ਬਹੁਤ ਧੰਨਵਾਦ ਕਰਦੀ ਹਾਂ। ਤੁਸੀਂ ਸਾਡੇ ਵਿਊਅਰਸ ਨੂੰ ਬਹੁਤ ਹੀ ਵਧੀਆ ਇਨਫੋਰਮੇਸ਼ਨ ਦਿੱਤੀ ਹੈ ਤੇ ਕਾਫੀ ਅਵੇਅਰ ਵੀ ਕਰਵਾਇਆ ਸਾਨੂੰ ਅੱਜ ਤੁਸੀਂ ਸਲੀਪ ਐਪਨੀਆ ਦੇ ਬਾਰੇ। ਤੇ ਇਸ ਦੇ ਨਾਲ ਹੀ ਮੈਂ ਆਪਣੇ ਵਿਊਅਰਸ ਤੋਂ ਵੀ ਇਜਾਜ਼ਤ ਲੈਣਾ ਚਾਹਾਂਗੀ ਕਿਉਂਕਿ ਸਮਾਂ ਹੁਣ ਸਾਨੂੰ ਹੋਰ ਇਜਾਜ਼ਤ ਨਹੀਂ ਦੇ ਰਿਹਾ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।